सूट तेरा काला काला जान कटदा मस्कारा जिम्मी छुपा के तुरदी पटिया तू दिल्ली सारा हाय नी तेरा जिम्मी चू बड़ी सोहनी लगदी तू चलाको मासी सुनिया कर गई दिल ते फैर नी बार चो कट के खोल बलूका मंगदी शिकर दोपहर फिर ना रुके चलाको मासी कहंदी थोड़ी और जरा सी कुट कुट लाउंदी फिरे गलासी शीरों स्टॉप नी लक तेरा हिले मजाजन ओए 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 काफी जो स्टार्टिंग मैं बैक टू बैक गाने शुरू किए तो मेरे डैड उस वेले हो गया कि यार नहीं ये कुछ कर रहे हैं जो लोग म्यूजिक कर रहे हैं जो मैं नखरा फिर ग्लासी टू किया उस बाद डैड फिर विश्वास हो गया कि नहीं यार ही इज डूइंग गुड मैं ना हुण इनफैक्ट थोड़े दिन पहले ही मैं गल चल रही थी घरे ते मेरी मदर गल कर रही कि भी इदां है तू हुण ना एवली चीज कर तू इदां कर ते मैं कहा मैं अपने आप दे विच ये सोच रहा कि बाहर जाओ तो लोग कुछ होर ट्रीट कर रहे मम्मी सानू कह रही नहीं तू आ चीज क्योंकि मेरी मम्मी हमेशा मतलब मेरी मदर ही क्रिटिक है वो हमेशा मैंने कहती है कि आ चीज़ तू अच्छी नहीं की ये गलत बनाया सो मैं दसते रहते कि भी चेंजिस कर दे रहे मेरे घर वाले बहुत खुश हुए जो हरभजन मान जी मेरे घर आए थे क्योंकि मेरे मॉम मेरी फैमिली बहुत वड्डी फैन है उन्होंने ते जैसी भाई के बहुत वड्डे फैन ने ते जो ये दोनों जो घर आए थे मेरे तो उस टाइम का मतलब कि माहौल ही अलग हो गया सी मेरी मॉम बहुत खुश हुई सी इनफैक्ट कि जो हरभजन मान जी ने अपना गाना सुनाया तो मेरी मदर तो रो भी पे सी मेरी मदर लाइक कि यार ये मतलब मेरा मुंडा इतने तक पहुँच गया है कि भाई इन्नी वड्डी शख्सियत आ वो साढ़े घर आ रही हैं सफल बहुत बड़ा नाम है इस इंडस्ट्री का और मैं लगता है कि वो ही टॉप पे सीगा तो उन्होंने भी मैनू एप्रीशिएट किया तो मैं बोहिमिया भाजी ने भी बहुत एप्रीशिएट किया कि यार तेरा म्यूजिक बहुत अच्छा है एंड यू डूइंग गुड जी ते जिन्हां दी तुसी पहले गल कीती है उन्हां दा नाम तुसी नहीं लिया हां हनी भाई दा हां जी मतलब कि हनी भाई दा भी मैनू मैसेज आया सीगा कि यार तेरा डायमंड सॉन्ग आई लव इट डायमंड जी अख वाली ए मुंडा सिरे वाला पट्टे आए तू कैली पिछे मैं तेरा यार सी ओदे रूप नू भी माता पाउंदी तू जिन्ना मैं हुसन तेरे दा फैन नो बड़ी कैन जनी खणी दा नी टाइम चकदा कीता जी ट्राही बड़ी हुसना दी परियां ने पट्टिया सी बिल्ली आखदा नी ऑनलाइन सुपने च तू दस दस क्यों मुंडा तेनू मिस करदा नी ऑनलाइन सुपने च तू दस दस क्यों मुंडा तेनू मिस करदा सत श्री अकाल जी सारे तुम सारे वेख रहे हो सिने पंजाबी तो मैं हाँ कमायनी शर्मा एंड तुहाडा सब का बहुत बहुत स्वागत है जो गल आती है ना पंजाबी म्यूजिक इंडस्ट्री की जो गल आती है पंजाबी आर्टिस्ट की तो हर एक का काम करने का स्टाइल बिल्कुल डिफरेंट होंगे सो अज जे साडे नाल ने वो हमेशा सानू नचण ते मजबूर करते हैं साडा मूड बिल्कुल बूस्ट अप करते हैं एंड मोर ओवर उन्होंने मानना यह है कि जो तक असं किसी चीज़ को हासिल नहीं कर लेंगे ना वो उदों तक ही डिफिकल्ट लगती है लेकिन उस तो बाद सब कुछ ईजी हो जाता है और वेरी अंबिशियस एंड वेरी टैलेंटेड कुंवर विर जी सत श्री अकाल बहुत बहुत स्वागत है सो हमेशा की तरह इस बार फिर तुम चलाको मासी के नाल सानू सारे एंटरटेन किया है वेल मैनू याद है कि जो मैं छोटी होंगी सी तो कोई भी शरारत मैं करती सी तो यही कहते वड्डी चलाको मासी है ना बिल्कुल सो इस तरह मुंडियां नूं तो नहीं कहा जाता लेकिन ये वर्ड जो साडे पंजाबियों के लिए बहुत ही क्यूट जिहा वर्ड है ना तो तुम ये कि फैमिलियर हो तुहाडे घर दे विच ये वर्ड कि यूज होंदा सी जदों गाने दा तुसी रखिया क्योंकि गाने दे विच ये वर्ड है जदों गाने दे लई रखिया तो कोई मैमोरी याद कीती है कि गल तुसी कीती
ਇਹ ਰੈਂਡਮਲੀ ਆ ਗਿਆ ਸੀ ਕਿਉਂਕਿ ਡੈਫੀਨੇਟਲੀ ਤੁਸੀਂ ਆਪਣੀ ਲਾਈਫ 'ਚ ਯੂਜ਼ ਕੀਤਾ ਹੁੰਦਾ ਵਰਡ ਅਤੇ ਮੈਂ ਲਿਰਿਕਸ ਲਿਖ ਰਿਹਾ ਸੀਗਾ ਜਿਹੜੇ ਸਟਾਰਟਿੰਗ ਦੇ ਮੈਂ ਲਿਖੇ ਆ ਅਤੇ ਬਾਕੀ ਫਿਰ ਸੁਖਜੀਤ ਨੇ ਲਿਖਿਆ ਅਤੇ ਜਦੋਂ ਮੈਂ ਅੰਤਰਾ ਲਿਖ ਰਿਹਾ ਸੀਗਾ ਤਾਂ ਮੈਂ ਕਿਹਾ ਯਾਰ ਚਲਾਕੂ ਮਾਸੀ ਆਪਾਂ ਯੂਜ਼ ਕਰਦੇ ਹੁੰਦੇ ਸੀ ਵਰਡ ਸੋ ਵਾਈ ਡੋਂਟ ਵੀ ਪੁੱਟ ਚਲਾਕੂ ਮਾਸੀ ਨੇ ਸੋ ਜਦੋਂ ਪਾਇਆ ਅਤੇ ਇਹਨਾਂ ਨੇ ਬ੍ਰਦਰ ਨੇ ਜਦੋਂ ਸੁਣਿਆ ਡੀਪ ਹੁਸਾਨ ਨੇ ਅਤੇ ਉਹ ਕਹਿੰਦੇ ਕਿ ਬਈ ਯਾਰ ਆਪਾਂ ਨਾਮ ਹੀ ਚਲਾਕੂ ਮਾਸੀ ਰੱਖਣਾ ਸੋ ਇੱਦਾਂ ਹੀ ਬਸ ਨਾਮ ਪਾ ਦਿੱਤਾ ਘਰ ਦੇ ਵਿੱਚ ਯੂਜੂਅਲੀ ਸੁਣਿਆ ਭੂਆ ਮੰਮਾ ਕਿਸ ਲਈ ਯੂਜ਼ ਕਰਦੇ ਹੋ ਹਾਂਜੀ ਹਾਂਜੀ ਓਕੇ ਸੋ ਆਰਕੀਟੈਕਚਰ ਦਾ ਤੁਸੀਂ ਡਿਪਲੋਮਾ ਕੀਤਾ ਤੁਹਾਡੇ ਫਾਦਰ ਚਾਹੁੰਦੇ ਸੀ ਕਿੰਨਾ ਕੁ ਉਸ ਚੀਜ਼ ਦਾ ਬੈਨੀਫਿਟ ਹੈ ਲਾਈਫ ਦੇ ਵਿੱਚ ਆਰਕੀਟੈਕਟ ਦਾ ਤੁਸੀਂ ਹੁਣ ਮੇਰੇ ਘਰ ਆ ਕੇ ਪਤਾ ਲੱਗੇਗਾ ਕਿ ਮੈਂ ਕਿੰਨੀ ਮਿਹਨਤ ਕਰਦਾ ਆਪਣੇ ਘਰ ਨੂੰ ਡੈਕੋਰੇਟ ਕਰਨ ਲਈ ਅਤੇ ਤੁਸੀਂ ਆ ਕੇ ਅਗਰ ਦੇਖੋਗੇ ਮੈਂ ਚੀਜ਼ਾਂ ਬਹੁਤ ਸਿਲੈਕਟਿਵ ਬੜੀ ਲੱਭ ਲੱਭ ਕੇ ਮੈਂ ਆਪਣੇ ਘਰ ਦੇ ਵਿੱਚ ਚੀਜ਼ਾਂ ਲਾਈਆਂ ਹੋਈਆਂ ਲਾਈਕ ਮੈਂ ਦੂਰੋਂ ਦੂਰੋਂ ਚੀਜ਼ਾਂ ਲੈ ਕੇ ਆਉਂਦਾ ਆਪਣੇ ਘਰ ਲਈ ਕਿ ਵੀ ਮੈਂ ਆਪਣੇ ਰੂਮ ਦੇ ਵਿੱਚ ਲਾਵਾਂ ਮੈਂ ਆਪਣੇ ਡਾਈਨਿੰਗ ਰੂਮ 'ਚ ਲਾਵਾਂ ਲਾਈਕ ਸੋ ਯੂਜੂਅਲੀ ਕੀ ਹੁੰਦਾ ਹੈ ਕਿ ਜਦੋਂ ਆਰਟਿਸਟ ਆਰਟਿਸਟ ਦੇ ਘਰੇ ਜਾਂਦਾ ਹੈ ਤੇ ਉਹ ਇੱਕ ਘਰ ਵਾਲੀ ਵਾਈਬ ਹੁੰਦੀ ਹੈ ਲੇਕਿਨ ਇੱਕ ਆਰਟਿਸਟ ਦੂਸਰੇ ਆਰਟਿਸਟ ਨੂੰ ਜਾਂ ਤਾਂ ਉਹਦੇ ਗਾਣਿਆਂ ਲਈ ਕੰਪਲੀਮੈਂਟ ਕਰਦਾ ਜਾਂ ਉਹਦੇ ਸਟੂਡੀਓ ਲਈ ਸਟੂਡੀਓ ਕੇ ਸਾਰੇ ਬੜੇ ਸਰਪ੍ਰਾਈਜ਼ ਹੁੰਦੇ ਯਾਰ ਆਹ ਬੜਾ ਵਧੀਆ ਕੀਤਾ ਸੋ ਆਮ ਸ਼ੋਰ ਕਿ ਤੁਹਾਡੇ ਸਟੂਡੀਓ ਦੇ ਵਿੱਚ ਵੀ ਉਹ ਇੱਕ ਆਰਕੀਟੈਕਚਰ ਵਾਲਾ ਕਲਾ ਨਜ਼ਰ ਆਉਂਦੀ ਹੋਏਗੀ ਮੈਂ ਉਹੀ ਮੇਰੇ ਸਟੂਡੀਓ ਆਓਗੇ ਨਾ ਤੁਸੀਂ ਦੇਖੋਗੇ ਕਿ ਲੋਕਾਂ ਦੇ ਯੂਜੂਅਲੀ ਸਟੂਡੀਓ ਦੇ ਵਿੱਚ ਚੇਅਰਸ ਹੁੰਦੀਆਂ ਮੈਂ ਸੋਫਾ ਪੂਰੀ ਸੈਟਿੰਗਸ ਬਣਾਈਆਂ ਮਤਲਬ ਤੁਹਾਨੂੰ ਇੱਕ ਬੜੇ ਬੜੀ ਵਧੀਆ ਫੀਲ ਆਏਗੀ ਜਦੋਂ ਤੁਸੀਂ ਮੇਰੇ ਸਟੂਡੀਓ ਆਓਗੇ ਤੁਹਾਨੂੰ ਲੱਗੇਗਾ ਕਿ ਹਾਂ ਇਹਨੇ ਆਰਕੀਟੈਕਚਰ ਦੀ ਸਟੱਡੀ ਕੀਤੀ ਹੋਈ ਸੋ ਬਾਲੀਵੁੱਡ ਤੋਂ ਲੈ ਕੇ ਬਾਲੀਵੁੱਡ ਤੱਕ ਦੇ ਜਿਹੜੇ ਸਟਾਰਸ ਨੇ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਨੇ ਔਰ ਕੀਤਾ ਹੈ ਔਰ ਬੜਾ ਕੰਪਲੀਮੈਂਟ ਕਰਦੇ ਨੇ ਤੁਹਾਨੂੰ ਲੇਕਿਨ ਆਂਦੇ ਹੀ ਇੱਕਦਮ ਅੰਦਰ ਕਿਨੇ ਕਿਹਾ ਕਿ ਕੋਰ ਯਾਰ ਸਟੂਡੀਓ ਦੀ ਕਮਾਲ ਕਰਾਈ ਪਈ ਹੈ ਬਹੁਤ ਆਰਟਿਸਟ ਆਂਦੇ ਹਮੇਸ਼ਾ ਜਦੋਂ ਮੇਰੇ ਸਟੂਡੀਓ ਦੇਖਦੇ ਆ ਉਥੋਂ ਦੀ ਵਾਈਬ ਦੇਖਦੇ ਆ ਹਮੇਸ਼ਾ ਇੱਕੋ ਗੱਲ ਕਹਿਣਗੇ ਕਿ ਯਾਰ ਤੇਰੇ ਸਟੂਡੀਓ ਆ ਕੇ ਨਾ ਐਂਬੀਅੰਸ ਹੀ ਇਹੋ ਜਿਹਾ ਬਣਾਇਆ ਹੋਇਆ ਮੈਂ ਸਟੂਡੀਓ ਦਾ ਕਿ ਉਹ ਕਹਿੰਦਾ ਬੜਾ ਰਿਲੈਕਸ ਫੀਲ ਹੁੰਦਾ ਐਂ ਲੱਗਦਾ ਹੈ ਕਿ ਹਾਂ ਯਾਰ ਕਿਸੇ ਸਟੂਡੀਓ ਆਇਆ ਸੋ ਜਦੋਂ ਕੋਈ ਬੰਦਾ ਆ ਕੇ ਦੇਖੇਗਾ ਉਹਨੂੰ ਪਤਾ ਲੱਗੇਗਾ ਕਿ ਵੀ ਕਿਆ ਚੀਜ਼ ਰਾਈਟ ਸੋ ਤੁਸੀਂ ਗਾਣਾ ਗਾ ਰਹੇ ਸੀ ਉਹਨੇ ਮੁੰਡਾ ਤੈਨੂੰ ਮਿਸ ਕਰਦਾ ਵਿਚ ਇਜ਼ ਵਨ ਆਫ ਮਾਈ ਮੋਸਟ ਫੇਵਰਿਟ ਸੌਂਗ ਸੋ ਪਲੀਜ਼ ਦੋ ਲਾਈਨਾਂ ਉਹਦੀ ਹੋ ਜਾਂਦੀ ਡਾਇਮੰਡ ਜੀ ਅੱਖ ਵਾਲੀਏ ਮੁੰਡਾ ਸਿਰੇ ਵਾਲਾ ਪੱਟਿਆ ਏ ਤੂੰ ਕੈਲੀ ਪਿੱਛੇ ਮੈਂ ਤੇਰਾ ਯਾਰ ਸੀ ਉਹਦੇ ਰੂਪ ਨੂੰ ਵੀ ਮਾਤਾ ਪਾਉਂਦੀ ਤੂੰ ਜਿੰਨਾ ਮੈਂ ਹੁਸਨ ਤੇਰੇ ਦਾ ਫੈਨ ਨੋ ਬੜੀ ਕਹਿਣ ਜਣੀ ਖਣੀ ਦਾ ਨੀ ਟਾਈਮ ਚੱਕਦਾ ਕੀਤਾ ਸੀ ਟਰਾਹੀ ਬੜੀ ਹੁਸਨਾ ਦੀ ਪਰੀਆਂ ਨੇ ਪੱਟਿਆ ਸੀ ਬਿੱਲੀ ਅੱਖ ਦਾ ਨੀ ਔਨਲਾਈਨ ਸੁਪਨੇ ਚ ਤੂੰ ਦੱਸ ਦੱਸ ਕਿਉਂ ਮੁੰਡਾ ਤੈਨੂੰ ਮਿਸ ਕਰਦਾ ਨੀ ਔਨਲਾਈਨ ਸੁਪਨੇ ਚ ਤੂੰ ਦੱਸ ਦੱਸ ਕਿਉਂ ਮੁੰਡਾ ਤੈਨੂੰ ਮਿਸ ਕਰਦਾ ਸੋ ਕੁਵਰ ਸਭ ਤੋਂ ਜ਼ਿਆਦਾ ਮਿਸ ਕਿਹਨੂੰ ਕਰਦਾ ਫਿਲਹਾਲ ਤੇ ਪੇਰੈਂਟਸ ਮੈਂ ਉਹਨਾਂ ਨੂੰ ਛੱਡ ਕੇ ਦਿੱਲੀਓ ਹੁਣ ਇੱਥੇ ਆਇਆ ਤੇ ਹੁਣੇ ਵੀ ਇਨਫੈਕਟ ਗੱਲ ਹੋਈ ਹੈ ਮੰਮਾ ਕਹਿੰਦੇ ਕਿ ਕਿੱਥੇ ਆਇਆ ਤੇ ਮੈਂ ਕਿਹਾ ਮੈਂ ਹੁਣੇ ਪ੍ਰੈਸ ਕਾਨਫਰੰਸ ਤੋਂ ਬਾਅਦ ਤੁਹਾਨੂੰ ਕਾਲ ਕਰਦਾ ਓਕੇ ਅੱਛਾ ਕੁਵਰ ਜਦੋਂ ਅਸੀਂ ਸਟਾਰ ਬਣ ਜਾਂਦੇ ਆ ਅਸੀਂ ਦੁਨੀਆ ਲਈ ਬਣਦੇ ਆ ਬਟ ਸਾਡੇ ਪੇਰੈਂਟਸ ਲਈ ਅਸੀਂ ਉਹੀ ਰਹਿੰਦੇ ਆ ਸੋ ਵੈਸੇ ਤੁਹਾਡਾ ਨਿਕਨੇਮ ਕੀ ਹੈ ਘਰ ਦੇ ਵਿੱਚ ਮੇਰਾ ਕੁਵਰੀ ਹੈ ਨਾ ਕੁਵਰੀ ਬੁਲਾਉਂਦੇ ਨੇ ਸੋ ਕਿਹੜੀ ਇੱਕ ਗੱਲ ਹੈ ਜਿਹੜੀ ਤੁਹਾਨੂੰ ਲੱਗਦਾ ਯਾਰ ਬਾਹਰ ਮੇਰੀ ਇੰਨੀ ਗੱਲਬਾਤ ਹੈ ਮੰਮੀ ਇਸ ਗੱਲ ਤੇ ਮੇਰੀ ਲੱਸੀ ਕਰ ਦਿੰਦੇ ਨੇ ਤੁਸੀਂ ਮੰਨੋਗੇ ਤੁਸੀਂ ਬਹੁਤ ਅੱਛੀ ਗੱਲ ਛੇੜੀ ਹੈ ਮੈਂ ਨਾ ਹੁਣ ਇਨਫੈਕਟ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਗੱਲ ਚੱਲ ਰਹੀ ਸੀ ਘਰੇ ਅਤੇ ਮੇਰੀ ਮਦਰ ਗੱਲ ਕਰ ਰਹੀ ਕਿ ਵੀ ਇੱਦਾਂ ਹੈ ਤੂੰ ਹੁਣ ਨਾ ਇਹ ਚੀਜ਼ ਕਰ ਤੂੰ ਇੱਦਾਂ ਕਰ ਅਤੇ ਮੈਂ ਕਿਹਾ ਮੈਂ ਆਪਣੇ ਆਪ ਦੇ ਵਿੱਚ ਇਹ ਸੋਚ ਰਿਹਾ ਕਿ ਬਾਹਰ ਜਾਓ ਅਤੇ ਲੋਕ ਕੁਛ ਹੋਰ ਟ੍ਰੀਟ ਕਰਨ ਦੇ ਮੰਮੀ ਸਾਨੂੰ ਕਹਿ ਦਿੰਦੇ ਨਹੀਂ ਤੂੰ ਆਹ ਚੀਜ਼ ਕਿਉਂਕਿ ਮੇਰੀ ਮੰਮੀ ਹਮੇਸ਼ਾ ਮਤਲਬ ਮੇਰੀ ਮਦਰ ਹੀ ਕ੍ਰਿਟਿਕ ਹੈ ਉਹ ਹਮੇਸ਼ਾ ਮੈਨੂੰ ਕਹਿੰਦੀ ਕਿ ਆਹ ਚੀਜ਼ ਤੂੰ ਅੱਛੀ ਨਹੀਂ ਕੀਤੀ ਇਹ ਗਲਤ ਬਣਾਇਆ ਸੋ ਮੈਨੂੰ ਦੱਸਦੇ ਰਹਿੰਦੇ ਕਿ ਵੀ ਇਹ ਚੇਂਜਿਸ ਕਰਦੇ ਰਹੋ ਜੀ ਸੋ ਤੁਹਾਡੇ ਡੈਡ ਨੂੰ ਸਮਹਾਓ ਲੱਗਦਾ ਸੀਗਾ ਕਿ ਤੂੰ ਕੁਝ ਲਿਖਦਾ ਨਹੀਂ ਆ ਤੂੰ ਕਰਦਾ ਨਹੀਂ ਤੂੰ ਕਿਵੇਂ ਇੱਕ ਸਿੰਗਰ ਬਣ ਸਕਦਾ ਹੈ ਨਾ ਐਂਡ ਉਸ ਤੋਂ ਬਾਅਦ ਤੁਹਾਡੇ ਬੈਕ ਟੂ ਬੈਕ ਬਹੁਤ ਅੱਛੇ ਗਾਣੇ ਆਏ ਨੇ ਸੋ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿਹੜੇ ਗਾਣੇ ਤੋਂ ਬਾਅਦ ਡੈਡ ਨੇ ਤੁਹਾਨੂੰ ਕਾਲ ਕਰਕੇ ਕਿਹਾ ਕਿ ਆਮ ਰੀਲੀ ਪ੍ਰਾਊਡ ਆਫ ਯੂ ਯੂ ਮੇਕ ਮੀ ਫੀਲ ਸੋ ਪ੍ਰਾਊਡ ਕਾਫੀ ਜਦੋਂ ਸਟਾਰਟਿੰਗ ਦੇ ਵਿੱਚ ਮੈਂ ਬੈਕ ਟੂ ਬੈਕ ਗਾਣੇ ਸ਼ੁਰੂ ਕੀਤੇ ਤੇ ਮੇਰੇ ਡੈਡ ਨੂੰ ਉਸੇ ਵੇਲੇ ਹੋ ਗਿਆ ਸੀਗਾ ਕਿ ਯਾਰ ਨਹੀਂ ਇਹ ਕੁਝ ਕਰ ਰਹੇ ਆ ਜਿਹੜੇ ਲੋਕ ਇਹਦੇ ਨਾਲ ਮਿਊਜ਼ਿਕ ਕਰ ਰਹੇ ਨੇ ਤੇ ਜਦੋਂ ਮੈਂ ਨਖਰਾ ਫਿਰ ਗਲਾਸੀ 2 ਕੀਤਾ ਉਸ ਤੋਂ ਬਾਅਦ ਡੈਡ ਨੂੰ ਫਿਰ ਵਿਸ਼ਵਾਸ ਹੋ ਗਿਆ ਕਿ ਨਹੀਂ ਯਾਰ ਹੀ ਇਜ਼ ਡੂਇੰਗ ਗੁੱਡ ਜੀ ਅੱਛਾ ਯੂਜੂਅਲੀ ਕੀ ਹੁੰਦਾ ਹੈ ਕਿ ਸਾਡੇ ਪੇਰੈਂਟਸ ਨੇ ਹਮੇਸ਼ਾ ਟੀਵੀ ਦੇ ਥਰੂ ਸੈਲੀਬ੍ਰਿਟੀਜ਼ ਨੂੰ ਵੇਖਿਆ ਹੁੰਦਾ ਹੈ ਸੋ ਕੋਈ ਇਹੋ ਜਿਹਾ ਸੈਲੀਬ੍ਰਿਟੀ ਸੀ ਜਿਹਦੇ ਨਾਲ ਤੁਸੀਂ ਕੰਮ ਕੀਤਾ ਤੁਹਾਡੇ ਮੰਮਾ ਪਾਪਾ ਬਹੁਤ ਖੁਸ਼ ਸੀ ਤੁਹਾਡੇ ਨਾਲੋਂ ਜ਼ਿਆਦਾ ਕਿ ਅੱਛਾ ਤੂੰ ਉਹਨਾਂ ਨਾਲ ਕੰਮ ਕਰਕੇ ਆਇਆ ਜਾਂ ਤੂੰ ਉਹਨਾਂ ਨਾਲ ਕੰਮ ਕਰੇਗਾ ਮੇਰੇ ਘਰ ਵਾਲੇ ਬਹੁਤ ਖੁਸ਼ ਹੋਏ ਸੀ ਜਦੋਂ ਹਰਭਜਨ ਮਾਨ ਜੀ ਮੇਰੇ ਘਰ ਆਏ ਸੀਗੇ ਕਿਉਂਕਿ ਮੇਰੇ ਮੋਮ ਮੇਰੀ ਫੈਮਿਲੀ ਬਹੁਤ ਵੱਡੀ ਫੈਨ ਆ ਉਹਨਾਂ ਦੀ ਅਤੇ ਜੈਜ਼ੀ ਭਾਈ ਦੇ ਬਹੁਤ ਵੱਡੇ ਫੈਨ ਨੇ ਅਤੇ ਜਦੋਂ ਇਹ ਦੋਨੋਂ ਜਦੋਂ ਘਰ ਆਏ ਸੀਗੇ ਮੇਰੇ ਤੋਂ ਉਸ ਟਾਈਮ ਦਾ ਮਤਲਬ ਕਿ ਮਾਹੌਲ ਹੀ ਅਲੱਗ ਹੋ ਗਿਆ ਸੀਗਾ ਮੇਰੀ ਮੋਮ ਬਹੁਤ ਖੁਸ਼ ਹੋਈ ਸੀ ਇਨਫੈਕਟ ਕਿ ਜਦੋਂ ਹਰਭਜਨ ਮਾਨ ਜੀ ਨੇ ਆਪਣਾ ਗਾਣਾ ਸੁਣਾਇਆ ਅਤੇ ਮੇਰੀ ਮਦਰ ਤਾਂ ਰੋ ਵੀ ਪਏ ਸੀਗੇ ਮੇਰੀ ਮਦਰ ਲਾਈਕ ਕਿ ਯਾਰ ਇਹ ਮਤਲਬ ਮੇਰਾ ਮੁੰਡਾ ਇੱਥੇ ਤੱਕ ਪਹੁੰਚ ਗਿਆ ਹੈ ਕਿ ਵੀ ਇੰਨੀ ਵੱਡੀ ਸ਼ਖਸੀਅਤ ਆ ਉਹ ਸਾਡੇ ਘਰ ਆ ਰਹੀਆਂ ਜੀ ਸੋ ਬਹੁਤ ਵਧੀਆ ਲੱਗਦਾ ਜਦੋਂ ਬੱਚਿਆਂ ਦੇ ਥਰੂ ਸਾਡੇ ਸੁਪਨੇ ਪੂਰੇ ਹੁੰਦੇ ਨੇ ਹੈਨਾ ਸੋ ਅੱਛਾ ਕੰਮ ਚੱਲ ਰਿਹਾ ਯੂ ਆਰ ਵੈਰੀ ਪੋਜ਼ਿਟਿਵ ਹੈਨਾ ਤੁਹਾਡੇ ਕੰਮ ਦੇ ਲਈ ਤੁਸੀਂ ਹਮੇਸ਼ਾ
ਤੁਹਾਡਾ ਸੁਪਨਾ ਕੀ ਹੈ? ਕੁਮਾਰ ਕੀ ਸੋਚਦਾ ਜਦੋਂ ਸਟੂਡੀਓ ਦੇ ਵਿੱਚ ਬੈਠਿਆ ਹੁੰਦਾ ਹੈ, ਜਦੋਂ ਆਉਣ ਵਾਲੇ ਟਾਈਮ ਬਾਰੇ ਸੋਚਦਾ, ਜਦੋਂ ਫਿਊਚਰ ਬਾਰੇ ਸੋਚਦਾ ਹੈ? ਸੋ ਕੁਮਾਰ ਦਾ ਥੌਟ ਪ੍ਰੋਸੈਸ ਕਿਵੇਂ ਚੱਲਦਾ? ਇੱਕ 뮤직 ਪ੍ਰੋਡਿਊਸਰ ਦਾ ਕੀ ਸੁਪਨਾ ਹੋਏਗਾ ਕਿ ਜਦੋਂ ਕੋਈ ਚੈਨਲ ਖੋਲੇ ਤੇ ਉੱਥੇ ਉਹ ਵੱਜਦਾ ਹੋਵੇ ਬਸ, ਤੇ ਮੈਨੂੰ ਇਹ ਹੁੰਦਾ ਕਿ ਕੋਈ FM ਕਿੱਥੇ ਵੀ ਹੋਏ ਸਿਰਫ ਅਸੀਂ ਵੱਜਦੇ ਹੋਈਏ, ਇਹੀ ਮੇਰਾ ਸੁਪਨਾ ਜੀ। ਸੋ ਪਹਿਲੀ ਵਾਰ ਆਪਣਾ ਗਾਣਾ ਟੀਵੀ ਔਨ ਕਰਦੇ ਕਿਹੜਾ ਵੇਖਿਆ ਸੀ? ਜਦੋਂ ਤੁਸੀਂ ਉੱਠੇ ਟੀਵੀ ਔਨ ਕੀਤਾ ਰੈਂਡਮਲੀ ਗਾਣਾ ਤੁਹਾਡਾ ਹੀ ਸੀਗਾ? ਇਦਾਂ ਤੇ ਨਹੀਂ ਯਾਦ, ਪਰ ਕਾਫੀ ਗਾਣੇ ਨੇ ਜਿਹੜੇ ਰੈਂਡਮਲੀ ਕਈ ਵਾਰ ਚੈਨਲ ਤੇ ਆ ਜਾਂਦੇ ਨੇ। ਸੋ ਅੱਛਾ ਲੱਗਦਾ ਹੈ, ਮਤਲਬ ਕਹਿੰਦੇ ਨਾ ਕਿ ਤੁਹਾਨੂੰ એનર્ਜੀ ਹੋਰ ਮਿਲਦੀ ਹੈ ਕਿ ਯਾਰ ਹੋਰ ਬੈਟਰ ਕੰਮ ਕਰੀਏ ਜੀ। ਸੋ ਰੈਪ ਦੀ ਗੱਲ ਕਰਦੇ ਆ, ਰੈਪ ਦਾ ਟ੍ਰੈਂਡ ਕਾਫੀ ਹੱਦ ਤੱਕ ਬਾਅਦ ਤੋਂ ਸ਼ੁਰੂ ਹੋਇਆ ਜੇ ਆਪਾਂ 뮤직 ਦੀ ਗੱਲ ਕਰੀਏ। ਸੋ ਟ੍ਰੈਂਡ ਸੈਟਰ ਅਸੀਂ ਸਾਰੇ ਜਾਣਦੇ ਆ ਹਨੀ ਹੈਗੇ ਨੇ, ਹੈ ਨਾ? ਸੋ ਹਨੀ ਨੇ ਬਹੁਤ ਅੱਛਾ ਇੱਕ ਰੈਪ ਸਟਾਈਲ ਦਾ ਜਿਹੜਾ ਟ੍ਰੈਂਡ ਹੈ 뮤직 ਦੇ ਵਿੱਚ ਸੈੱਟ ਕੀਤਾ। ਲੇਕਿਨ ਜੇ ਅੱਜ ਦੀ ਗੱਲ ਕਰੀਏ, ਹੁਣ ਤਾਂ ਬਹੁਤ ਸਾਰੇ ਨੇ, ਹੈ ਨਾ? ਸੋ ਕੀ ਲੱਗਦਾ ਹੈ ਕਿ ਆਈ ਮੀਨ ਕੌਣ ਵਰਦ ਕਰ ਰਿਹਾ ਪ੍ਰੋਪਰਲੀ? ਹਾਰਡ ਵਰਕ ਕਿਹਦਾ ਨਜ਼ਰ ਆਉਂਦਾ? ਵਰਡਸ ਕਿਹਦੇ ਨਿਊ ਲੱਗਦੇ ਨੇ ਤੁਹਾਨੂੰ, ਕਿਉਂਕਿ ਤੁਸੀਂ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਐਕਸਪੀਰੀਅੰਸਡ ਹੋ? ਮੈਂ ਪਾਰਟਿਕੂਲਰ ਤੇ ਕਿਸੇ ਦਾ ਨਾਮ ਨਹੀਂ ਲਾਂਗਾ, ਪਰ ਇਹ ਹੈ ਕਿ ਬਈ ਜੋ ਇਸ ਟਾਈਮ ਤੇ ਰੈਪ ਦੀ ਜਿਹੜੇ ਅੱਜ ਦੇ ਲੋਕ ਮੁੰਡੇ ਜਿਹੜਾ ਕਰ ਰਹੇ ਨੇ ਕੰਮ, ਮੈਨੂੰ ਇਦਾਂ ਲੱਗਦਾ ਕਿ ਹੁਣ ਪੂਰਾ ਜਸਟਿਸ ਹੋ ਰਿਹਾ ਰੈਪ ਨਾਲ, ਗੱਲਾਂ ਬਹੁਤ ਅੱਛੀ ਲਿਖੀਆਂ ਜਾ ਰਹੀਆਂ, 뮤직 ਬਹੁਤ ਅੱਛਾ ਦਿੱਤਾ ਜਾ ਰਿਹਾ। ਸੋ ਮੈਨੂੰ ਲੱਗਦਾ ਕਿ ਇਹ ਕਲਚਰ ਹੋਰ ਅੱਗੇ ਜਾ ਰਿਹਾ। ਤੁਸੀਂ ਸੱਚੀ ਇਸ ਗੱਲ ਦੇ ਨਾਲ ਕੁਵਰ ਜੀ ਐਗਰੀ ਕਰਦੇ ਹੋ? ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਯੂਥ ਹੈ ਅੱਜ ਕੱਲ੍ਹ, ਉਹਨਾਂ ਨੇ ਇਸ ਚੀਜ਼ ਨੂੰ ਕਿਤੇ ਨਾ ਕਿਤੇ ਮਜ਼ਾਕ ਵੀ ਬਣਾ ਲਿਆ, ਤੁਕਬੰਦੀ ਕਰਕੇ ਕੁਛ ਵੀ ਬਣਾਉਂਦੇ ਨੇ, ਕੁਛ ਵੀ ਗਾਉਂਦੇ ਨੇ, ਔਰ ਫਿਰ ਉਸਨੂੰ ਰੈਪ ਦਾ ਨਾਮ ਦੇ ਕੇ ਕਹਿੰਦੇ ਨੇ ਕਿ ਸਾਡਾ ਟੈਲੈਂਟ ਹੈ? ਤੁਹਾਨੂੰ ਨਹੀਂ ਲੱਗਦਾ ਕਿ ਐਕਚੁਅਲ ਦੇ ਵਿੱਚ ਰੈਪਿੰਗ ਬਹੁਤ ਡਿਫਿਕਲਟ ਹੈ, ਚਾਹੇ ਉਹ ਅਸੀਂ ਹਾਰਡ ਕੌਰ ਦੀ ਗੱਲ ਕਰੀਏ, ਚਾਹੇ ਹਨੀ ਸਿੰਘ ਦੀ ਗੱਲ ਕਰੀਏ, ਬਾਦਸ਼ਾਹ ਦੀ ਗੱਲ ਕਰੀਏ, ਬੋਹੇਮੀਆ ਜੀ ਦੀ ਗੱਲ ਕਰੀਏ, ਲੈਜੈਂਡਸ ਨੇ? ਸੋ ਉਹਨਾਂ ਨੇ ਇਸ ਟੈਲੈਂਟ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਇੱਕ ਹਾਈਪ ਕ੍ਰੀਏਟ ਕਰਵਾਈ ਹੈ, ਲੇਕਿਨ ਅੱਜ ਕੱਲ੍ਹ ਦਾ ਯੂਥ ਉਹਨੂੰ ਗਲਤ ਡਾਇਰੈਕਸ਼ਨ ਦੇ ਵਿੱਚ ਲੈ ਜਾ ਕੇ ਉਸਦੀ ਹਾਈਟ ਕੱਟ ਕਰ ਰਿਹਾ ਹੈ। ਮੇਰਾ ਦੇਖੋ, ਜਿਨ੍ਹਾਂ ਨੇ ਜਿਨ੍ਹਾਂ ਦਾ ਕੰਮ ਹੈ ਚੀਜ਼ ਦਾ ਮਜ਼ਾਕ ਉਡਾਉਣਾ, ਉਹ ਤਾਂ ਫਿਰ ਮਜ਼ਾਕ ਹੀ ਉਡਾਉਣਗੇ, ਭਾਵੇਂ ਉਹ ਤੁਸੀਂ ਜਿੰਨਾ ਮਰਜ਼ੀ ਬੈਟਰ ਕਰ ਲਓ, ਰਾਈਟ? ਪਰ ਮੈਨੂੰ ਇੱਦਾਂ ਲੱਗਦਾ ਹੈ ਕਿ ਰਾਈਮ ਐਂਡ ਪੋਇਟਰੀ ਜਿਹੜੀ ਚੀਜ਼ ਹੈ, ਜੇ ਜੋ ਅੱਜ ਦੇ ਜਿੱਦਾਂ ਮੈਂ ਤੁਹਾਨੂੰ ਗੱਲ ਕਹੀ, ਤੁਸੀਂ ਸਹੀ ਕਹਿ ਰਹੇ ਹੋ ਕਿ ਵੀ ਲੋਕ ਇਸ ਚੀਜ਼ ਦਾ ਕਈ ਵਾਰ ਮਜ਼ਾਕ ਬਣਾ ਲੈਂਦੇ ਆ, ਪਰ ਮੈਨੂੰ ਇੱਦਾਂ ਲੱਗਦਾ ਹੈ ਕਿ ਇਹੀ ਇੱਕ ਕਲਚਰ ਹੈ। ਦੇਖੋ, ਤੁਸੀਂ ਬਾਹਰ ਦੇ ਕੰਟਰੀ ਤੋਂ ਕਲਚਰ ਬੱਚਿਆਂ ਨੂੰ ਸਿਖਾ ਰਹੇ ਹੋ, ਰਾਈਟ? ਤਾਂ ਸਾਡੇ ਇੱਧਰ ਅਗਰ ਕਲਚਰ ਨੂੰ ਉਹਨੂੰ ਆਪਣੀ ਲੈਂਗੁਏਜ ਦੇ ਵਿੱਚ ਅਡੋਪਟ ਕੀਤਾ ਜਾ ਰਿਹਾ ਹੈ, ਤਾਂ ਮੈਨੂੰ ਲੱਗਦਾ ਉਹਨੂੰ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਰਾਦਰ ਦੈਨ ਕਿ ਆਪਾਂ ਉਹਨੂੰ ਨਿਗਲੈਕਟ ਕਰੀਏ, ਇਹ ਕਹੀਏ ਕਿ ਵੀ ਇਹ ਮਜ਼ਾਕ। ਔਰ ਤੁੱਕਬੰਦੀ ਕਰਨਾ ਆਸਾਨ ਹੈ, ਪਰ ਉਹ ਤੁੱਕਬੰਦੀ ਤੁਹਾਡੇ ਦਿਲ 'ਤੇ ਕਨੈਕਟ ਹੋਵੇ, ਇਹ ਬੜਾ ਔਖਾ ਹੈ। ਜੀ ਬਿਲਕੁਲ। ਸੋ ਦਿਲ ਦੀ ਕਨੈਕਟੀਵਿਟੀ ਦੀ ਗੱਲ ਕਰਦੇ ਆ, ਇੱਕ ਰੈਪਰ ਦੂਸਰੇ ਰੈਪਰ ਨੂੰ ਜ਼ਿਆਦਾ ਅੱਛਾ ਦੱਸ ਸਕਦਾ, ਕੰਪਲੀਮੈਂਟ ਕਰ ਸਕਦਾ ਜਦੋਂ ਤੁਹਾਡੇ ਗੀਤ ਆਣੇ ਸ਼ੁਰੂ ਹੋ ਗਏ ਐਜ਼ ਅ ਰੈਪਰ। ਸੋ ਕਿਹੜਾ ਰੈਪਰ ਸੀਗਾ ਸਾਡੀ ਪੰਜਾਬੀ ਇੰਡਸਟਰੀ ਦਾ ਉਸ ਟਾਈਮ ਤੇ ਸਟਾਰ, ਜਿਹਨੇ ਤੁਹਾਨੂੰ ਆ ਕੇ ਕੰਪਲੀਮੈਂਟ ਕੀਤਾ, ਤੁਹਾਨੂੰ ਲੱਗਿਆ ਕਿ ਮੈਂ ਸਫਲ? ਬਹੁਤ ਵੱਡਾ ਨਾਮ ਹੈ ਇਸ ਇੰਡਸਟਰੀ ਦਾ, ਔਰ ਮੈਨੂੰ ਲੱਗਦਾ ਕਿ ਉਹ ਹੀ ਟੌਪ 'ਤੇ ਸੀਗਾ, ਅਤੇ ਉਹਨਾਂ ਨੇ ਵੀ ਮੈਨੂੰ ਐਪਰੀਸ਼ੀਏਟ ਕੀਤਾ, ਅਤੇ ਮੈਨੂੰ ਬੋਹਮੀਆ ਭਾਅ ਜੀ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਕਿ ਯਾਰ ਤੇਰਾ 뮤직 ਬਹੁਤ ਅੱਛਾ ਹੈ, ਯੂ ਡੂਇੰਗ ਗੁੱਡ। ਜੀ, ਤੇ ਜਿਨ੍ਹਾਂ ਦੀ ਤੁਸੀਂ ਪਹਿਲੇ ਗੱਲ ਕੀਤੀ ਹੈ ਉਹਨਾਂ ਦਾ ਨਾਮ ਤੁਸੀਂ ਨਹੀਂ ਲਿਆ? ਹਾਂ, ਹਨੀ ਭਾਈ ਦਾ। ਹਾਂਜੀ ਜੀ, ਮਤਲਬ ਕਿ ਹਨੀ ਭਾਈ ਦਾ ਵੀ ਮੈਨੂੰ ਮੈਸੇਜ ਆਇਆ ਸੀਗਾ ਕਿ ਯਾਰ ਤੇਰਾ ਡਾਇਮੰਡ ਸੌਂਗ, ਆਈ ਲਵ ਇਟ। ਜੀ, ਅੱਛਾ ਹੁਣ ਜੇ ਆਪਾਂ ਗੱਲ ਕਰੀਏ, ਹੈ ਨਾ, ਅਸੀਂ ਦੇਖ ਰਹੇ ਹਾਂ ਕਿ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਏਕਾ ਹੈ, ਬਹੁਤ ਯੂਨਿਟੀ ਹੈ, ਸਿੰਗਰਸ ਇੱਕ ਦੂਜੇ ਦਾ ਗਾਣਾ ਸ਼ੇਅਰ ਕਰਦੇ ਨੇ, ਫੋਨ ਮੈਸੇਜਸ ਕਰਕੇ ਕੰਪਲੀਮੈਂਟ ਕਰਦੇ ਨੇ। ਸੋ ਗੱਡੀ ਦੀ ਗੱਲ ਕਰੀਏ, ਟਰੈਵਲਿੰਗ ਦੀ ਗੱਲ ਕਰੀਏ, ਘਰ ਦੀ ਗੱਲ ਕਰੀਏ, ਕਿਹਦਾ 뮤직 ਤੁਸੀਂ ਹਮੇਸ਼ਾ ਤੁਹਾਨੂੰ ਲੱਗਦਾ ਕਿ ਆਇਆ ਤੇ ਮੈਨੂੰ ਸੁਣਨਾ ਚਾਹੀਦਾ ਹੈ, ਕਿਤੇ ਕਿਤੇ ਗੀਤ ਤੁਸੀਂ ਅੱਜ ਕੱਲ ਸੁਣਦੇ ਹੋ? ਸਭ ਤੋਂ ਪਹਿਲਾਂ ਤੇ ਮੇਰੇ ਕਮਲ ਭਾਈ, ਉਹਨਾਂ ਦਾ ਮੈਂ ਗਾਣਾ ਬਹੁਤ ਸੁਣਦਾ, ਮੈਨੂੰ ਉਹਨਾਂ ਦੇ ਮੋਸਟ ਆਫ, ਮੈਨੂੰ ਇਹ ਹੁੰਦਾ ਕਿ ਯਾਰ ਉਹਨਾਂ ਦਾ ਕੋਈ ਗਾਣਾ ਆਉਣਾ ਮੈਂ ਜ਼ਰੂਰ ਸੁਣਨਾ, ਕਿਉਂਕਿ ਉਹ ਸੁਰੀਲੇ ਔਰ ਇੱਕ ਹੁੰਦਾ ਨਾ ਕਿ ਤੁਹਾਨੂੰ ਸਕੂਨ ਮਿਲਦਾ, ਕਿਉਂਕਿ ਰੋਜ਼ ਮੈਂ ਡਾਂਸਿੰਗ ਨੰਬਰਸ ਬਣਾਉਂਦਾ, ਰਾਈਟ? ਸੋ ਮੈਨੂੰ ਇੱਕ ਟਾਈਮ 'ਤੇ ਇਹ ਚਾਹੀਦਾ ਹੁੰਦਾ ਕਿ ਯਾਰ ਮੈਂ ਹੁਣ ਰਿਲੈਕਸ ਹੋਵਾਂ, ਮੈਂ ਗੱਡੀ ਦੇ ਵਿੱਚ ਟਰੈਵਲ ਕਰ ਰਿਹਾ ਅਤੇ ਮੈਂ ਸੌਫਟ 뮤직 ਸੁਣਦਾ, ਜਿੱਦਾਂ ਸਜਾਦ ਅਲੀ ਜੀ ਮੈਂ ਸੁਣਦਾ, ਕਾਫੀ ਐਸੇ ਨਾਮ ਨੇ ਮੈਂ ਜਿਹੜੇ ਸੁਣਦਾ, ਅਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਸਟੂਡੀਓ 'ਚ ਮੈਂ ਡਾਂਸਿੰਗ ਨੰਬਰਸ ਬਣਾਉਣਾ, ਬਾਹਰ ਮੈਂ ਸੌਫਟ 뮤직 ਸੁਣਦਾ। ਜੀ, ਸੋ ਤੁਸੀਂ ਕਹਿੰਦੇ ਹੋ ਕਿ ਤੁਹਾਡਾ ਜ਼ਿਆਦਾਤਰ ਟਾਈਮ ਜਿਹੜਾ ਉਹ ਸਟੂਡੀਓ ਦੇ ਵਿੱਚ ਲੰਘਦਾ ਜਾਂ ਜਿਮਿੰਗ ਦੇ ਵਿੱਚ ਲੰਘਦਾ? ਤੁਸੀਂ ਸਿਰਫ ਸੱਚੀ 5-6 ਘੰਟੇ ਸੁਣਦੇ ਹੋ? ਮੈਂ ਮਤਲਬ ਜਿੰਨਾ ਕੁ ਮੈਨੂੰ ਪਤਾ ਹੈ ਆਰਟਿਸਟ ਬਹੁਤ ਸੁਣਦੇ ਨੇ। ਮੈਂ ਬਹੁਤ ਘੱਟ ਸੁਣਦਾ। ਬਹੁਤ ਘੱਟ ਸੁਣਦੇ ਹੋ? ਵਜ੍ਹਾ ਅਨੀ ਤੁਸੀਂ ਇੱਕ ਟਾਈਮ ਟੇਬਲ ਬਣਾਇਆ ਹੋਇਆ ਕਿ ਇੰਨੇ ਤੋਂ ਇੰਨਾ ਟਾਈਮ ਇੰਨਾ ਹੀ ਹੋਵੇ, ਵੈਸੇ ਨੀਂਦ ਘੱਟ? ਮੈਨੂੰ ਇਦਾਂ ਲੱਗਦਾ ਕਿ ਇਹ ਉਮਰ ਸਾਡੀ ਹੈਗੀ ਹੈ ਆਪਣੇ ਕੰਮ ਨੂੰ ਦੇਣ ਦੀ ਇਸ ਟਾਈਮ ਤੇ, ਰਾਈਟ? ਡੇ ਬਾਏ ਡੇ ਤੁਹਾਡੀ ਬਾਡੀ, ਤੁਹਾਡੀ ਜਿਹਨੂੰ ਕਹਿ ਸਕਦੇ ਆ ਕਿ ਇੱਕ ਟਾਈਮ 'ਤੇ ਆ ਕੇ ਤੁਹਾਡੀ ਉਹ એનર્ਜੀ ਨਹੀਂ ਰਹਿੰਦੀ, ਰਾਈਟ? ਸੋ ਮੈਨੂੰ ਇਹ ਹੈ ਕਿ ਅਜੇ ਮੇਰੇ ਕੋਲ એનર્ਜੀ ਹੈ, ਜਿੰਨੀ ਮੈਂ ਯੂਟੀਲਾਈਜ਼ ਕਰ ਸਕਦਾ ਮੈਂ ਕਰ ਲਵਾਂ। ਜੀ, ਸੋ ਜਿਮਿੰਗ ਦੇ ਲਈ ਸਭ ਤੋਂ ਜ਼ਿਆਦਾ ਬੰਦਾ ਖੁਦ ਨੂੰ ਹੀ ਵੈਸੇ ਇਨਸਪਾਇਰ ਕਰਦਾ, ਲੇਕਿਨ ਸਾਡੇ ਵਰਗੇ ਹੁੰਦੇ ਆ ਨਾ, ਕੱਲ ਤੋਂ ਜਿਮ ਸਟਾਰਟ, ਫਿਰ ਮਹੀਨੇ ਬਾਅਦ ਆਉਂਦਾ, ਕੱਲ ਤੋਂ ਪੱਕਾ? ਨਾ ਨਾ ਨਾ, ਮੇਰਾ ਇਦਾਂ ਨਹੀਂ ਹੈ। ਨੈਵਰ। ਮੈਂ ਅਗਰ ਹੋਟਲ
ਤੇ ਉਹ ਮੈਨੂੰ ਲੱਗਦਾ ਕਿ ਮੈਨੂੰ ਪਿੱਛੋਂ ਹੀ ਜੈਨੇਟਿਕ ਹੈ ਕਿ ਉਹ ਮੈਨੂੰ ਮੇਰੇ ਮੇਰੇ ਇੱਕ ਮਾਈਂਡ ਸੈਟ ਹੈ ਕਿ ਭਾਈ ਮੈਂ ਜਿਮ ਕਰਨਾ ਹੈ ਮੈਂ ਜਦੋਂ ਸਕੂਲ ਦੇ ਟਾਈਮ ਸੀ ਮੈਂ ਤਦ ਦਾ ਜਿਮ ਕਰਦਾ ਆ ਰਿਹਾ ਅੱਛਾ ਅੱਛਾ ਸਕੂਲ ਟਾਈਮ ਦੇ ਵਿੱਚ ਬ੍ਰਿਲੀਅੰਟ ਸਟੂਡੈਂਟ ਸੀ ਤੁਸੀਂ ਤੁਹਾਨੂੰ ਲੱਗਦਾ ਮੇਰਾ ਬਿਲਕੁਲ ਵੀ ਨਹੀਂ ਸੀ ਮੈਂ ਅਰੇ ਬਹੁਤ ਬਹੁਤ ਕੰਪਲੇਂਟ ਆਉਂਦੀਆਂ ਸੀ ਮੇਰੀ ਮੰਮਾ ਹਮੇਸ਼ਾ ਕਹਿੰਦੇ ਸੀ ਕਿ ਪੁੱਤਰ ਤੂੰ ਪਾਸ ਹੋ ਜਾਏਗਾ ਨਾ ਤੇ ਮੈਂ ਤੇ ਪਾਠ ਰਖਾਵਾਂਗੀ ਪਾਠ ਵੈਸੇ ਅਸੀਂ ਵੀ ਸੁਖਦੇ ਹੁੰਦੇ ਸੀ ਕਿਉਂਕਿ ਆਬਵੀਅਸਲੀ ਪੜ੍ਹਾਈ ਕਰਨੀ ਵੀ ਇੱਕ ਬਹੁਤ ਔਖਾ ਟਾਸਕ ਹੁੰਦਾ ਹੈ ਸਭ ਤੋਂ ਵੱਡੀ ਕੰਪਲੇਂਟ ਕਿਹੜੀ ਸੀ ਡੈਡੀ ਦਾ ਕਦੀ ਥਾਪੜਾ ਪਿਆ ਆਈ ਮੀਨ ਵੈਸੇ ਹੁਣ ਵਾਲੇ ਥਾਪੜੇ ਤਾਂ ਬਹੁਤ ਪੈਂਦੇ ਹੋਣੇ ਨੇ ਬਿਕੋਜ਼ ਤੁਸੀਂ ਇੰਨਾ ਜ਼ਿਆਦਾ ਉਹਨਾਂ ਨੂੰ ਵਧੀਆ ਫੀਲ ਕਰਾਉਂਦੇ ਹੋ ਪਰ ਉਹ ਵਾਲਾ ਥਾਪੜਾ ਨਹੀਂ ਮੇਰੇ ਡੈਡ ਕਦੀ ਮਾਰਦੇ ਨਹੀਂ ਹੈ ਮੇਰੇ ਡੈਡ ਨੇ ਮੇਰੇ ਡੈਡ ਦਾ ਕਹਿਣਾ ਹੀ ਬਹੁਤ ਹੁੰਦਾ ਸਾਡੇ ਲਈ ਅੱਛਾ ਕਿਉਂਕਿ ਸਾਡੀ ਜਿਹੜੀ ਫੈਮਿਲੀ ਆ ਅਸੀਂ ਡੈਡ ਨੂੰ ਬਹੁਤ ਰਿਸਪੈਕਟ ਕਰਦੇ ਮਦਰ ਔਰ ਫਾਦਰ ਨੂੰ ਦੋਨਾਂ ਨੂੰ ਹੀ ਬਹੁਤ ਰਿਸਪੈਕਟ ਕਰਦੇ ਹਾਂ ਪਰ ਇੱਕ ਹੁੰਦਾ ਨਾ ਫੈਮਿਲੀ ਦੇ ਵਿੱਚ ਕਿ ਡੈਡ ਦਾ ਇੱਕ ਰੁਤਬਾ ਇੱਕ ਸਾਰੀ ਚੀਜ਼ਾਂ ਜੇ ਇੱਕ ਉਹਨਾਂ ਦਾ ਔਰਾ ਹੀ ਇੰਨਾ ਹੈ ਕਿ ਮੈਨੂੰ ਮੈਂ ਕੋਸ਼ਿਸ਼ ਕਰਦਾ ਕਿ ਮੈਂ ਉਹਨਾਂ ਨਾਲ ਡਿਸਟੈਂਸ ਹੀ ਮੇਨਟੇਨ ਕਰਕੇ ਰੱਖਦਾ ਕਿ ਕੋਈ ਮੈਂ ਐਸੀ ਚੀਜ਼ ਨਾ ਕਰਾਂ ਕਿ ਉਹਨਾਂ ਨੂੰ ਹਰਟ ਹੋਵੇ ਤੇ ਕਦੀ ਇੱਦਾਂ ਹੋਇਆ ਕਿ ਕੁਮਾਰ ਆਪਣੇ ਧਿਆਨ ਦੇ ਵਿੱਚ ਬਸਤੀ ਦੇ ਵਿੱਚ ਡੈਡ ਗੁੱਸੇ ਦੇ ਵਿੱਚ ਆਏ ਨੇ ਤਾਂ ਤੁਹਾਨੂੰ ਲੱਗਾ ਕਿ ਹੁਣ ਕੁਝ ਹੋਏਗਾ ਬਟ ਉਹਨਾਂ ਨੇ ਹੱਗ ਕਰਕੇ ਕਿਹਾ ਕਿ ਕੁਮਾਰ ਆ ਚੀਜ਼ ਮੈਨੂੰ ਤੇਰੀ ਆਈ ਮੀਨ ਆਈ ਐਮ ਰੀਲੀ ਹੈਪੀ ਨਹੀਂ ਮੇਰੇ ਡੈਡ ਨਾ ਬਹੁਤ ਮਤਲਬ ਮੈਨੂੰ ਬਹੁਤ ਪਿਆਰ ਕਰਦੇ ਆ ਉਹ ਥੋੜਾ ਬਹੁਤ ਗੁੱਸਾ ਤੇ ਚਲੋ ਚੱਲਦਾ ਹੈ ਘਰਾਂ ਦੇ ਵਿੱਚ ਹੁੰਦਾ ਹੀ ਹੈ ਪਰ ਮੇਰੇ ਡੈਡ ਨਾ ਇਦਾਂ ਨਹੀਂ ਕਦੀ ਮੇਰੇ ਤੇ ਨਹੀਂ ਕਦੀ ਹੋਇਆ ਕਿ ਭਈ ਇਦਾਂ ਆ ਕੇ ਮੈਨੂੰ ਕੁਝ ਬੋਲੇ ਆ ਜਾਂ ਉਹ ਹਮੇਸ਼ਾ ਮੈਨੂੰ ਐਪਰੀਸ਼ੀਏਟ ਹੀ ਕਰਦੇ ਕੁਝ ਕਰਕੇ ਆਵਾਂ ਮੇਰੇ ਡੈਡ ਨੇ ਕਹਿਣਾ ਕਿ ਚੱਲ ਵਾਹਿਗੁਰੂ ਤੈਨੂੰ ਹੋਰ ਤਰੱਕੀਆਂ ਦੇਵੇ ਮੇਰੇ ਡੈਡ ਦਾ ਇਹੀ ਵਰਡ ਹੈ ਬਸ ਓਕੇ ਸੋ ਚਲਾਕੋ ਮਾਸੇ ਸੁਣਿਆ ਉਹਨਾਂ ਨੇ ਮੰਮੀ ਨੇ ਕਿਹਾ ਨਹੀਂ ਵੀ ਪੁੱਤ ਨਾ ਬੜਾ ਵਧੀਆ ਰੱਖੀ ਮੈਨੂੰ ਆਇਆ ਫੋਨ ਮੇਰੇ ਮੈਂ ਪਹਿਲਾਂ ਹੀ ਸੁਣਾਤਾ ਸੀ ਗਾਣਾ ਪਰ ਉਹਨਾਂ ਨੇ ਲੱਕ ਦੇ ਨਾਮ ਤੋਂ ਸੁਣਿਆ ਸੀ ਸੋ ਹੁਣ ਮੰਮੀ ਕਹਿੰਦੀ ਤੂੰ ਨਾ ਵਧੀਆ ਰੱਖ ਲਿਆ ਚਲਾਕੋ ਮਾਸੀ ਇਜ਼ ਅ ਨਿਊ ਵਰਡ ਸਾਰਿਆਂ ਲਈ ਖਾਸ ਕਰ ਸਾਡੇ ਪੇਰੈਂਟਸ ਐਂਡ ਉਸ ਤੋਂ ਪਹਿਲੀ ਜਨਰੇਸ਼ਨ ਲਈ ਸੋ ਹੋ ਜਾਏ ਫਿਰ ਚਲਾਕੋ ਮਾਸੀ ਜੀ ਨੀ ਲੱਕ ਤੇਰਾ ਹਿੱਲੇ ਮਜਾਜਣੇ ਓਏ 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 ਉਹ ਤੇਜ ਮਸ਼ੂਕਾ ਨੈਣ ਬਜ਼ੂਕਾ ਕਰ ਗਈ ਦਿਲ ਤੇ ਫੈਰਨੀ ਬਾਹਰ ਚੋ ਕੱਢ ਕੇ ਖੋਲ ਬਲੂਗਾ ਮੰਗਦੀ ਸ਼ਿਕਰ ਦੁਪਹਿਰ ਫਿਰ ਨਾ ਰੁਕੇ ਚਲਾਕੋ ਮਾਸੀ ਕਹਿੰਦੀ ਥੋੜੀ ਔਰ ਜ਼ਰਾਸੀ ਘੁੱਟ ਘੁੱਟ ਲਾਉਂਦੀ ਫਿਰੇ ਗਲਾਸੀ ਸ਼ੀਰੋਂ ਸਟਾਪ ਸ਼ੀਰੋਂ ਸਟਾਪ ਨੀ ਲੱਕ ਤੇਰਾ ਹਿੱਲੇ ਮਜਾਜਣ ਓਏ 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 ਗਾਣਾ ਵਾਕਈ ਬਹੁਤ ਐਂਟਰਟੇਨਿੰਗ ਹੈ ਐਂਡ ਹੁਣ ਤਾਂ ਵੈਸੇ ਵੀ ਅਸੀਂ ਲੋਕ ਬਹੁਤ ਕਹਿ ਸਕਦੇ ਹਾਂ ਕਿ ਲੋਕਡਾਊਨ ਕਰਕੇ ਬਹੁਤ ਸਟਰਕ ਹੋ ਗਏ ਸੀ ਸੋ ਬਾਹਰ ਨਿਕਲੇ ਇੱਕ ਅੱਛੀ ਵਾਈਬ ਵਾਲੇ ਗਾਣੇ ਜਿਹੜੇ ਆ ਸਾਨੂੰ ਸੁਣਨ ਨੂੰ ਮਿਲਣਗੇ ਬਾਹਰ ਵੀ ਮੈਨੂੰ ਪਲੱਸ ਪੁਆਇੰਟ ਲੱਗਦਾ ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿਉਂਕਿ ਤੁਸੀਂ ਦਿੱਲੀ ਦੇ ਹੋ ਹੈ ਨਾ ਸੋ ਤੁਹਾਡਾ ਬੋਰਨ ਬਰੋਟ ਉੱਥੋਂ ਦਾ ਹੈ ਸੋ ਤੁਹਾਡੀ ਹਿੰਦੀ ਅਤੇ ਤੁਹਾਡੀ ਪੰਜਾਬੀ ਜਿਹੜੀ ਹੈਗੀ ਹੈ ਤੁਸੀਂ ਪੈਨ ਇੰਡੀਆ ਦੇ ਲਈ ਕੰਮ ਕਰਦੇ ਹੋ ਕਰ ਸਕਦੇ ਹੋ ਅਤੇ ਕੀਤਾ ਹੁਣ ਤੱਕ ਮੁਕੰਮਲ ਵੀ ਹੋਇਆ ਸਾਡੀ ਪੰਜਾਬੀ ਇੰਡਸਟਰੀ ਵੱਲੋਂ ਕਦੀ ਇਹੋ ਜਿਹਾ ਟ੍ਰੀਟਮੈਂਟ ਕਦੀ ਵੀ ਕਿਸੇ ਵੱਲੋਂ ਮਿਲਿਆ ਜਾਂ ਆਡੀਅੰਸ ਵੱਲੋਂ ਕਿ ਠੇਠ ਪੰਜਾਬੀ ਗਾਣੇ ਨਹੀਂ ਹੈਗੇ ਜਾਂ ਫਿਰ ਇਹ ਤਾਂ ਦਿੱਲੀ ਵਾਲੀ ਪੰਜਾਬੀ ਬੋਲਦਾ ਹੈ ਇਹ ਇਸ ਤਰ੍ਹਾਂ ਦਾ ਕੁਛ ਵੀ ਕੀ ਪਤਾ ਸੋਚਦੇ ਹੋਣੇ ਮੂੰਹ ਤੇ ਨਹੀਂ ਕੋਈ ਕਹਿੰਦਾ ਇੱਦਾਂ ਪਰ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਪਿਆਰ ਜ਼ਿਆਦਾ ਮਿਲਿਆ ਮਤਲਬ ਇੱਥੋਂ ਦੇ ਜਿਹੜੇ ਭਰਾ ਨੇ ਮੇਰੇ ਵੱਡੇ ਭਰਾ ਚਾਹੇ ਉਹ ਕਿੰਨੇ ਵੀ ਨਾਮੀ ਗ੍ਰਾਮੀ ਨੇ ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਜਿਸ ਕਰਕੇ ਮੇਰੀ ਐਨਰਜੀ ਅੱਜ ਤੱਕ ਉਹੀ ਹੈ ਕਿ ਮੈਂ ਹਮੇਸ਼ਾ ਸੋਚਦਾ ਕਿ ਲੈਟਸ ਮੇਕ ਸਮਥਿੰਗ ਨਿਊ ਬਟ ਨਹੀਂ ਦਿਸ ਇਜ਼ ਰੀਅਲੀ ਗੁੱਡ ਫੋਰ ਅਸ ਆਲਸੋ ਸਾਡੀ ਇੰਡਸਟਰੀ ਵਾਸਤੇ ਵੀ ਕਿਉਂਕਿ ਬਾਲੀਵੁੱਡ 'ਚ ਵੀ ਤੁਹਾਨੂੰ ਓਨਾ ਪਿਆਰ ਮਿਲਦਾ ਹੈ ਮੀਤ ਬ੍ਰਦਰਸ ਦੇ ਨਾਲ ਕੰਮ ਕਰਨ ਦੀ ਗੱਲ ਕਰੀਏ ਮੀਕਾ ਜੀ ਦੇ ਨਾਲ ਗੱਲ ਕਰੀਏ ਹੁਣ ਕੀ ਚੱਲ ਰਿਹਾ ਜਿਸ ਦੇ ਲਈ ਤੁਸੀਂ ਬਹੁਤ ਜ਼ਿਆਦਾ ਸੁਪਰ ਐਕਸਾਈਟਿਡ ਹੋ ਕਾਫੀ ਮੇਰੀ ਵੱਡੀ ਫੀਚਰਿੰਗਸ ਨੇ ਜਿਹੜੀ ਰਿਲੀਜ਼ ਹੋਣ ਵਾਲੀ ਹੈ ਜਿਹਦੀ ਮੈਂ ਵੇਟ ਕਰ ਰਿਹਾ ਕਿ ਫਟਾਫਟ ਰਿਲੀਜ਼ ਹੋਣ ਤੇ ਦੁਬਾਰਾ ਪ੍ਰੈਸ ਕਾਨਫਰੰਸ ਕਰਾਂ ਤੇ ਫਿਰ ਵਾਪਸ ਆਈਏ ਤੇ ਫਿਰ ਗੱਲਾਂ ਬਾਤਾਂ ਕਰੀਏ ਤੁਹਾਡੇ ਨਾਲ ਜੀ ਅੱਛਾ ਕੁਵਰ ਜੀ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਉਹ ਸੋਸ਼ਲ ਮੀਡੀਆ ਤੇ ਬਹੁਤ ਅਪਡੇਟ ਰਹਿੰਦੇ ਨੇ ਤੁਸੀਂ ਵੀ ਰਹਿੰਦੇ ਹੋ ਅਨਡਾਊਟਡਲੀ ਉਹਨਾਂ ਨੂੰ ਹੁੰਦਾ ਅਸੀਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਪ ਨੂੰ ਲਾਈਮਲਾਈਟ 'ਚ ਰੱਖੀਏ ਸੋ ਦੈਟ ਕਿ ਸਾਡਾ ਇੱਕ ਬਜ਼ ਬਣਿਆ ਰਹੇ ਇੱਕ ਹੈ ਨਾ ਉਹ ਕੰਸਟੈਂਟ ਜਿਹੜਾ ਆਪਾਂ ਹੁੰਦੇ ਹਾਂ ਉਹ ਹੋਇਆ ਰਹੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਰਹਿੰਦੇ ਹੋ ਕੰਮ ਵੱਲ ਤੁਹਾਡਾ ਫੋਕਸ ਰਹਿੰਦਾ ਸਟੂਡੀਓ ਐਂਡ ਜਿਮਿੰਗ ਐਂਡ ਤੁਹਾਡਾ ਆਪਣਾ ਫਰੈਂਡ ਸਰਕਲ ਵਾਇਸ ਹੋ ਮੈਨੂੰ ਇੱਦਾਂ ਲੱਗਦਾ ਕਿ ਮੇਰਾ ਕੰਮ ਹੈ ਮਿਊਜ਼ਿਕ ਕਰਨਾ ਅਤੇ ਅੱਛੇ ਲਿਰਿਕਸ ਕਰਨਾ ਅਤੇ ਉਹਨੂੰ ਰਿਲੀਜ਼ ਕਰਕੇ ਮਾਰਕੀਟ ਨੂੰ ਦੇਣਾ ਅਤੇ ਮਾਰਕੀਟ ਵਾਲਿਆਂ ਨੂੰ ਪਸੰਦ ਆਵੇ ਉਹ ਹਿੱਟ ਕਰਨ ਮੇਰਾ ਇਹ ਫੋਕਸ ਹੁੰਦਾ ਹੈ ਅਤੇ ਮੈਨੂੰ ਇਹ ਹੁੰਦਾ ਕਿ ਯਾਰ ਕਈ ਵਾਰ ਨਾ ਗੱਲਾਂ ਬਾਤਾਂ ਤੁਸੀਂ ਜਦੋਂ ਕਰਦੇ ਹੋ ਕੋਈ ਗੱਲ ਐਸੀ ਹੁੰਦੀ ਹੈ ਜਿਹੜੀ ਕਿਸੇ ਨੂੰ ਹਰਟ ਹੋ ਜਾਏ ਅਤੇ ਮੈਂ ਚਾਹੁੰਦਾ ਹੀ ਨਹੀਂ ਕਿ ਉਹ ਇਹੋ ਜਿਹੀ ਗੱਲ ਹੋਵੇ ਹਾਂ ਮੇਰੇ ਗਾਣੇ ਬਾਰੇ ਗੱਲ ਹੋਵੇ ਮੇਰੇ ਗਾਣੇ ਦੀ ਪ੍ਰਮੋਸ਼ਨ ਹੋਵੇ ਦੈਟ ਆਈ ਕੈਨ ਡੂ ਪਰ ਮੈਨੂੰ ਇਹ ਹੁੰਦਾ ਕਿ ਬਾਅਦ ਦੀਆਂ ਜਿਹੜੀਆਂ ਗੱਲਾਂ ਫਿਰ ਜਿਹੜੀ ਨਿਊਜ਼ ਤੋਂ ਆਉਂਦੀਆਂ ਫਿਰ ਮੈਨੂੰ ਹੁੰਦਾ ਕਿ ਨਹੀਂ ਆਪਾਂ ਸਟੇ ਅਵੇ ਫਰੋਮ ਜੀ ਸੋ ਬੇਸਿਕਲੀ ਪੋਜ਼ਿਟਿਵ ਕੁਵਰ ਨੂੰ ਨੈਗੇਟਿਵਿਟੀ ਤੋਂ ਦੂਰ ਰਹਿਣਾ ਪਸੰਦ ਹੈ ਸੋ ਇਸੇ ਨੈਗੇਟਿਵਿਟੀ ਨੂੰ ਬਿਲਕੁਲ ਆਊਟ ਕਰਦੇ ਹੋਏ ਪੋਜ਼ਿਟਿਵਿਟੀ ਦੇ ਨਾਲ ਅਸੀਂ ਹੈਪੀ ਐਂਡਿੰਗ ਕਰਦੇ ਹਾਂ ਵਿਦ ਯੋਰ ਐਨੀ ਸੌਂਗ ਯਾ ਸੋ ਆਈਲ ਮੇਕ ਯੂ ਲਿਸਨ ਮਾਈ ਸੂਟ ਤੇਰਾ ਕਾਲਾ ਕਾਲਾ ਹਾਂ ਸੂਟ ਤੇਰਾ ਕਾਲਾ ਕਾਲਾ ਜਾਨ ਕੱਢਦਾ ਮਸਕਾਰਾ ਜਿੰਮੀ ਚੁਪਾ ਕੇ ਤੁਰਦੀ ਪਟਿਆ ਤੂੰ ਦਿੱਲੀ ਸਾਰਾ ਹਾਏ ਨੀ ਤੇਰਾ ਜਿੰਮੀ ਚੂ ਬੜੀ ਸੋਹਣੀ ਲੱਗਦੀ ਤੂੰ ਹੋ ਜਦ ਤੁਰਦੀ ਲੱਕ ਲਚਕਾਉਣੀ ਏ
ਸੂਟ ਤੇਰਾ ਕਾਲਾ ਕਾਲਾ ਜਾਨ ਕੱਢਦਾ ਮਸਕਾਰਾ ਜਿੰਮੀ ਚੁਪਾ ਕੇ ਤੁਰਦੀ ਪਟਿਆ ਤੂੰ ਦਿੱਲੀ ਸਾਰਾ ਥੈਂਕ ਯੂ ਸੋ ਮਚ Thank you so much to you too. All the very best and all my best wishes to you. So ਤੁਹਾਡੀ ਵੱਡੀ ਫੀਚਰਸ ਐਂਡ ਤੁਹਾਡੇ ਜਿੰਨੇ ਵੀ ਗਾਣੇ ਆਉਣ ਵਾਲੇ ਉਹਨਾਂ ਨੂੰ ਇਸੇ ਤਰ੍ਹਾਂ ਪਿਆਰ ਮਿਲੇ ਬਾਕੀ ਇੰਡਸਟਰੀ ਤੋਂ ਤੁਹਾਨੂੰ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੀ ਹੈ ਬਿਲਕੁਲ ਬਿਲਕੁਲ ਸੋ ਇਸੇ ਤਰ੍ਹਾਂ ਕੀਪ ਸਪੋਰਟਿੰਗ ਐਂਡ ਕੀਪ ਵਾਚਿੰਗ ਸਿਨੇ ਪੰਜਾਬੀ ਅੱਜ ਸਾਡੇ ਨਾਲ ਸੀ ਕੁਮਰ ਇਹਨਾਂ ਦੇ ਗਾਣੇ ਅਸੀਂ ਆਲਵੇਜ਼ ਇੰਜੋਏ ਕਰਦੇ ਹਾਂ ਸੋ ਇਸੇ ਤਰ੍ਹਾਂ ਤੁਸੀਂ ਸਪੋਰਟ ਕਰਦੇ ਰਹੋ ਅੱਛੇ ਕਲਾਕਾਰਾਂ ਨੂੰ ਅੱਛੇ ਸੰਗੀਤ ਨੂੰ ਐਂਡ ਦੇਖਦੇ ਰਹੋ ਸਿਨੇ ਪੰਜਾਬੀ ਫਿਲਹਾਲ ਦੇ ਲਈ ਦਿਓ ਇਜਾਜ਼ਤ ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ ਸਤਿ ਸ਼੍ਰੀ ਅਕਾਲ